ਹੈਲੋ ਗਾਈਜ਼, ਆਪਾਂ ਬੈਠੇ ਆ ਜੀ ਆਪਣੀ ਹਵੇਲੀ 'ਚ। ਇਹ ਕੋਲ ਚੱਲ ਰਹੀ ਜੀ ਸੜਕ। ਡੰਗਰਾਂ ਕੋਲ ਬੈਠੇ ਆ ਇਹ ਤਾਂ ਮੋਟੂ ਡਾਕਟਰ ਝਟਕਾ ਵੇਖ ਰਿਹਾ ਮੋਟੂ ਪੁੱਤ ਨੂੰ। ਆਪਣੀ ਮੱਝ ਨਵੀਂ ਆਈ ਜੀ, ਇਹ 4 ਲੱਖ ਦੀ। ਇੱਕ ਆਹ ਛਤਰਾ ਹੈ ਇਹ ਕੁਰਬਾਨੀ ਵਾਸਤੇ ਨੇ। ਕੋਲ ਚੱਲ ਰਿਹਾ ਪਾਣੀ ਥਾਂ ਥਾਂ ਤੋਂ ਟੁੱਟ ਰਿਹਾ। ਬਤਖਾਂ ਨੇ ਡੰਡ ਲਾਈ ਪਈ ਹੈ ਤਸੱਲੀ ਵਾਲੀ। ठीक है, फिलहाल कुत्ता कोल बैठा, 2 कुत्ते ते बस यो ने डक्स ने अपनियां जिन्ना सारी डंड लाई है। बस फिर मारो सब्सक्राइब, तुहानू बतखां विखा दित्तियां ने बस।